Good morning, students. So now let us start with your first chapter, and the name of your first chapter is first chapter of prose is Spoken English and Broken English. So open your books on page number 55, and this is by George Bernard Shaw. So just keep this in mind that the chapter that you are going to read is written by George Bernard Shaw, who was born in 1856 and he died in 1950. Another thing that you have to keep in mind is that he was an Irish dramatist. So he belonged to basically Ireland, and he was a dramatist, he was a literary critic, he was an orator also. Orator means he was a public speaker, bularasi, and he was a socialist propagandist. Socialist propagandist simply means he wanted equality in society. Samaj vich barabari chahunda si, and he was the winner of the Nobel Prize for Literature in 1925. So just keep these things in mind. And now this is Ireland. So it is a neighbor of United Kingdom. So it is an island. Ireland, the country to which he belonged. It is an island, and it is very close to United Kingdom. So it is separated from Great Britain only by the Irish Sea. It is very much near to, and this George Bernard Shaw, he belonged to Ireland. Now have a look at the picture of George Bernard Shaw. So thode je cheezan jehde dimag ch rakhniyan oh ki hai ke Ireland nu belong karda si, drama likhda si. He was a playwright, he was a dramatist. Another thing to keep in mind is that he won a Nobel Prize for Literature in 1925, and he was ik hor jehdi cheez ede bare bahut dimag ch rakhni oh ki hai that he was an orator. Orator means बहुत वधिया public speaking करता सी, बहुत वधिया बोलता सी, बुलारा सी, बहुत वधिया. So these things you have to keep in mind. So just have a look. So George Bernard Shaw, born in 1856 in Ireland, and he died in 1950 in United Kingdom. So now let us read something about this chapter that we are going to do. So just have a look at it. So again, page number 56. ਹੁਣ ਇਹਨੂੰ ਦੇਖੋ ਜਿਹੜਾ ਬਿਲਕੁਲ ਟੌਪ 'ਤੇ ਹੈ. ਆਲਦੋ ਬੈਸਟ ਨੋਨ ਫੋਰ ਇਜ਼ ਵਿਟੀ ਐਂਡ ਸਟੇਰੀਕਲ ਪਲੇਸ, ਸ਼ਾਹ ਵਾਜ਼ ਆਲਸੋ ਐਨ ਐਕਸਲੈਂਟ ਪਬਲਿਕ ਸਪੀਕਰ, ਐਂਡ ਹਿਜ਼ ਅਗਰੈਸਿਵ ਐਂਡ ਐਨਰਜੈਟਿਕ ਸਟਾਈਲ ਆਫ ਸਪੀਕਿੰਗ ਹੈਲਪਡ ਹਿਮ ਟੂ ਗੇਨ ਦ ਸਟੇਟਸ ਆਫ ਵਨ ਆਫ ਦ ਮੋਸਟ ਸੌਟ ਆਫਟਰ ਓਰੇਟਰਸ ਇਨ ਇੰਗਲੈਂਡ. ਸੋ ਥੋੜ੍ਹਾ ਜਿਹਾ ਇਹਨੂੰ ਦਿਮਾਗ 'ਚ ਰੱਖੋ ਕਿ ਜਾਣਿਆ ਉਹ ਕਾਹਦੇ ਵਾਸਤੇ ਜਾਂਦਾ, ਬਿਕੋਜ਼ ਆਫ ਹਿਜ਼ ਪਲੇਸ, ਆਪਣੇ ਡਰਾਮਿਆਂ ਕਰਕੇ ਜਾਣਿਆ ਜਾਂਦਾ. ਬਟ ਇਹ ਇੱਕ ਬਹੁਤ ਵਧੀਆ ਓਰੇਟਰ ਵੀ ਸੀ, ਪਬਲਿਕ ਸਪੀਕਰ ਵੀ ਸੀ, ਔਰ ਇਹਦਾ ਜਿਹੜਾ ਬੋਲਣ ਦਾ ਸਟਾਈਲ ਸੀ ਉਹ ਕੀ ਸੀ, ਅਗਰੈਸਿਵ ਐਂਡ ਐਨਰਜੈਟਿਕ. ਇਹ ਮੈਂ ਤੁਹਾਡੇ ਬੁੱਕ 'ਚੋਂ ਹੀ ਪੜ੍ਹਦੀ ਪਈ ਹਾਂ. ਦੇਖੋ ਪੇਜ ਨੰਬਰ 56 ਦੀ ਤੀਸਰੀ ਲਾਈਨ ਹੈ. ਸੋ ਬਹੁਤ ਜੋਸ਼ੀਲਾ ਅੰਦਾਜ਼ ਸੀ ਇਹਦਾ ਬੋਲਣ ਦਾ, ਜਿਹਦੇ ਕਰਕੇ ਕਿ ਇਹਨੂੰ ਲੋਕ ਬਹੁਤ ਵਧੀਆ ਬੁਲਾਰਾ ਮੰਨਦੇ ਸੀ, ਔਰ ਇਹਨੂੰ ਇਹਦੀਆਂ ਸਪੀਚ ਇਹਨੂੰ ਬੁਲਾਉਂਦੇ ਸੀਗੇ ਬੋਲਣ ਵਾਸਤੇ, ਪਬਲਿਕ ਸਪੀਕਿੰਗ ਵਾਸਤੇ. ਸੋ ਇੰਨਾ ਕੁ ਦਿਮਾਗ 'ਚ ਰੱਖੋ. ਔਰ ਫਿਰ ਹੁਣ ਦੇਖੋ, ਨਾਓ ਮੋਸਟ ਇੰਪੋਰਟੈਂਟ ਥਿੰਗ ਇਜ਼ ਅਬਾਊਟ ਦ ਟੋਕ. ਹੁਣ ਇਹਨੂੰ ਦੇਖੋ ਜਿਹੜਾ ਨੀਚੇ ਦਿੱਤਾ ਹੋਇਆ ਪੇਜ ਨੰਬਰ 56, ਅਬਾਊਟ ਦ ਟੋਕ. ਸੋ ਸਪੋਕਨ ਇੰਗਲਿਸ਼ ਐਂਡ ਬਰੋਕਨ ਇੰਗਲਿਸ਼ ਇਜ਼ ਅ ਟਰਾਂਸਕ੍ਰਿਪਟ ਆਫ ਅ ਰੇਡੀਓ ਟੋਕ ਦੈਟ ਵਾਜ ਰਿਕਾਰਡਿਡ ਇਨ 1927. ਹੁਣ ਇੰਨਾ ਇਹ ਸਾਰਾ ਦੇਖੋ ਹੁਣ ਇਹ ਕੀ ਹੈ, ਸਪੋਕਨ ਇੰਗਲਿਸ਼ ਐਂਡ ਬਰੋਕਨ ਇੰਗਲਿਸ਼ ਕੀ ਹੈ. ਇੱਕ ਰੇਡੀਓ ਦੇ ਉੱਪਰ ਜਾਰਜ ਬਰਨਰਡ ਸ਼ਾਅ ਨੇ ਇੱਕ ਰੇਡੀਓ ਦੇ ਉੱਪਰ ਟੋਕ ਦਿੱਤੀ ਸੀ, ਇੱਕ ਰੇਡੀਓ ਦੇ ਉੱਪਰ ਲੈਕਚਰ ਦਿੱਤਾ ਸੀ. ਸੋ ਇਹ ਕੀ ਹੈ, ਜਿਹੜਾ ਆਪਾਂ ਚੈਪਟਰ ਪੜ੍ਹਾਂਗੇ ਇਹ ਉਹਦਾ ਲਿਖਤੀ ਰੂਪ ਹੈ.
ट्रांसक्रिप्ट का मतलब ही की हुंदा लिखती रूप। सो देखो इनू, स्पोकन इंग्लिश एंड ब्रोकन इंग्लिश इज अ ट्रांसक्रिप्ट ऑफ अ रेडियो टॉक दैट वॉज रिकॉर्डिड इन 1927। सो ये केड़े साल च रिकॉर्ड हुई सी, 1927 दे विच, और ये ब्रॉडकास्ट हुई सी मनहटन्स रेडियो स्टेशन तो। सो एक जड़ी उस रेडियो स्टेशन ने एक सीरीज शुरू की सी, जिदा तुसीं सीरीज़ देखते हो कॉफी विद करण, उहदे विच फिल्म स्टार्स नूं बुलाउंदे, इसी तरह के नाल ये भी जड़ी इन्हें टॉक दी सी वो एक सीरीज़ का हिस्सा सी, और उस सीरीज़ का नाम की सी अ ट्रेजर ऑफ द स्पोकन वर्ल्ड। सो उस सीरीज़ के विच बड़े महान महान लोगों ने अपनिया रेडियो टॉक दित्तियां सी। सो उन्हां विचों कौन कौन है देखो, पे आही अबाउट द टॉक ही आपां पढ़दे पए हां, ते लाइन नंबर 4 देखो कि जिहड़ी सीरीज़ दे विच ए वाली टॉक शॉ वालों दित्ती गई, उत्थे महात्मा गांधी, फ्रैंकलिन रूसवेल्ट एंड बिंग क्रॉसबी इहो जिहे लोगों ने भी अपनी स्पीच दित्ती। सो हुण इहनूं देखो, ये अपने जदों भी ये स्पीच दिंदा सी, सो उदों तकरीबन आम तौर पर की गल करदा सी कि इंग्लिश भाषा नूं सरल किया जाए, क्लीयर। और इस हुण ये रेडियो दे उपर स्पीच उन्हें दित्ती सी, और इहदे विच उन्हें किहड़े साल च दित्ती सी, 1927 दे विच, 1927, और उहदे विच इहने की गल कीती है देखो कि उन्हें की गल कीती है देखो, ये वाली हुण अबाउट द टॉक ही ये हैगी, मैं लाइन नंबर 6 तो पढ़ती पई हाँ। दैट इवन एजुकेटेड नेटिव स्पीकरस हु आर एक्सपर्ट्स ऑन द इंग्लिश लैंग्वेज कैन नॉट स्पीक परफेक्टली करैक्ट इंग्लिश। सो ये उन्हें कि चीज़ पर जोर दिता है कि जोड़े लोग अपने आप को बहुत इंग्लिश भाषा का बहुत ज़्यादा सोचते, माहिर सोचते हैं, इवन दे कैन नॉट स्पीक, सो इवन दे कैन नॉट बी कॉल्ड एक्सपर्ट्स, मतलब वह भी पूरी तरह के नाल सही अंग्रेजी नहीं बोल सकते। और फिर एक उन्हें गल की गल की है कि ईवन जोड़ा छोटा तो छोटा वर्ड है वो भी इंग्लिश भाषा का लोग अपनी तरह के नाल उन्हों बोलते हैं, वह उच्चारण करते हैं। सो हूँ इन देखो ती, फिर ये उन्हें होर की गल की है। सो एक तो उन्हें पहली गल तो की है कि देर इज़ नो सच थिंग एज करैक्ट इंग्लिश, परफेक्ट इंग्लिश, करैक्ट इंग्लिश वो मुताबिक कोई चीज़ ही नहीं है। क्यों नहीं है? क्योंकि वह की कहता कि हर एक का बोलन का जोड़ा तरीका है वो की हों, उच्चारण हर एक का अलग अलग हों। सो इस करके तुसी किसे दी एक दी इंग्लिश नू तुसी ए नहीं कह सकते कि यह गलत है तो सही है, क्योंकि जिथे भी कोई व्यक्ति पैदा होया हों, जिथे वड्डा होया हों, वो सारिया चीज़ा वो उच्चारण के उपर असर पाती हैं, और हर कोई की कहता कि मेरा उच्चारण सही है। सो पहली चीज़ जी तुम्हें याद रखनी है, उन्हें इस एसे की गल की है दैट देर इज़ नो सच थिंग एज करैक्ट इंग्लिश। सो एक तो पहली गल उन्हें यही कही है कि करैक्ट इंग्लिश नाम की, क्योंकि हर कोई का बोलन का ढंग अलग है और हर कोई अपनी इंग्लिश नू ही सही कहता है। और दूसरी चीज़ ये उन्हें पहली गल कही है, दूसरी उन्हें की कही है देखो हूँ आही अबाउट द टॉक दे विच नीचों दी, इस पैरे दे विच नीचों दी देखो छेवीं लाइन है, शॉ दैन गोज़ ऑन टू आर्ग्यू दैट वैन फॉरेनर्स ट्रैवल टू इंग्लिश स्पीकिंग कंट्रीज दे आर बैटर ऑफ स्पीकिंग ब्रोकन इंग्लिश दैन परफेक्टली करैक्ट इंग्लिश। सो दूजी गल उन्हें कि गल पर जोर दिता है कि जदों फॉरेनर्स जदों वो इंग्लैंड आते हैं ਤਾਂ ਵਧੀਆ ਕੀ ਰਹੂਗਾ ਕਿ ਉਹ ਟੁੱਟੀ ਫੁੱਟੀ ਭਾਸ਼ਾ ਬੋਲਣ ਬਜਾਏ ਕਿ ਪੂਰੇ ਪੂਰੇ ਸੈਂਟੈਂਸਿਸ ਬੋਲਣ ਦੇ। ਸੋ ਦੇ ਵਿਲ ਬੀ ਬੈਟਰ ਔਫ, ਉਹਨਾਂ ਵਾਸਤੇ ਵਧੀਆ ਰਹੂਗਾ ਜੇ ਉਹ ਟੁੱਟੀ ਫੁੱਟੀ ਭਾਸ਼ਾ ਬੋਲਣਗੇ। ਸੋ ਇਹਦੇ ਵਿੱਚ ਬੇਸਿਕਲੀ ਉਹ ਕੀ ਗੱਲ ਕਰ ਰਿਹਾ ਕਿ ਸਾਡਾ ਜਿਹੜਾ ਜੇ ਸਾਡਾ, ਕਿਉਂਕਿ ਲਹਿਜਾ ਜਿਹੜਾ ਉਹ ਅੰਗਰੇਜ਼ਾਂ ਵਾਲਾ ਕਦੀ ਨਹੀਂ ਆ ਸਕਦਾ। ਸੋ ਜੇ ਅਸੀਂ ਪੂਰੇ ਪੂਰੇ ਸੈਂਟੈਂਸਿਸ ਬੋਲਦੇ ਹਾਂ ਫਿਰ ਕੀ ਹੁੰਦਾ, ਕਿਉਂਕਿ ਲਹਿਜਾ ਸਾਡਾ ਬਿਲਕੁਲ ਉਹਨਾਂ ਵਾਲਾ ਨਹੀਂ ਆ ਸਕਦਾ। ਸੋ ਜਿੰਨੇ ਅਸੀਂ ਵੱਡੇ ਵੱਡੇ ਸੈਂਟੈਂਸਿਸ ਬੋਲਾਂਗੇ, ਜਦੋਂ ਕੋਈ ਨਵਾਂ ਨਵਾਂ ਗਿਆ ਹੁੰਦਾ, ਜਿੰਨੇ ਲੰਮੇ ਲੰਮੇ ਸੈਂਟੈਂਸਿਸ ਬੋਲੂਗਾ, ਉਨਾ ਹੀ ਕੀ ਪੋਸੀਬਿਲਿਟੀ ਹੋ ਜਾਂਦੀ ਹੈ ਕਿ ਅੰਗਰੇਜ਼ਾਂ ਨੂੰ ਉਹਦੀ ਗੱਲ ਸਮਝ ਹੀ ਨਾ ਲੱਗੇ। ਸੋ ਦਿਸ ਇਜ਼ ਵੋਟ ਹੀ ਇਜ਼ ਟਰਾਇੰਗ ਟੂ ਟੈਲ ਯੂ। ਸੋ ਫਿਰ ਉਹ ਇਹਦੇ ਵਿੱਚ ਕੀ ਕਹਿੰਦਾ, ਦੇਖੋ ਟਾਈਟਲ ਹੀ ਕੀ ਹੈ, ਸਪੋਕਨ ਇੰਗਲਿਸ਼ ਐਂਡ
ਬ੍ਰੋਕਨ ਇੰਗਲਿਸ਼। ਸੋ ਬ੍ਰੋਕਨ ਇੰਗਲਿਸ਼ ਕੀ ਹੁੰਦੀ ਹੈ? ਜਿਹਦੇ ਵਿੱਚ ਕਿ ਆਪਾਂ ਗਰੈਮਰ ਵਰਡਸ ਨੂੰ ਛੱਡ ਦਿੰਦੇ ਹਾਂ, ਵਰਬਸ ਨੂੰ ਛੱਡ ਦਿੰਦੇ ਹਾਂ। ਸੋ ਕੀ ਕਹਿੰਦਾ ਕਿ ਬੈਟਰ ਕੀ ਹੋਊਗਾ ਜਦੋਂ ਕੋਈ ਨਵਾਂ ਨਵਾਂ ਆਉਂਦਾ ਇੰਗਲੈਂਡ ਦੇ ਵਿੱਚ, ਦੈਟ ਹੀ ਸ਼ੁੱਡ ਸਪੀਕ ਬ੍ਰੋਕਨ ਇੰਗਲਿਸ਼, ਕਿ ਵਿੱਚ ਵਰਬਸ ਨਾ ਯੂਜ਼ ਕਰੇ, ਗਰੈਮਰ ਨਾ ਯੂਜ਼ ਕਰੇ, ਤਾਂ ਉਹ ਬੈਟਰ ਹੋਏਗਾ। ਠੀਕ ਹੈ, ਹੁਣ ਤੁਸੀਂ ਆਈ ਥਿੰਕ ਦਿਸ ਸ਼ੁੱਡ ਬੀ ਕਲੀਅਰ ਅਬਾਊਟ ਦ ਟੋਕ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ। ਪਹਿਲੀ ਗੱਲ ਆਪਾਂ ਕੀ ਕੀਤੀ ਹੈ ਕਿ ਇਹ ਜਿਹੜੀ ਜਿਹੜਾ ਐਸੇ ਹੈ ਇਹ ਕਿਹਦਾ ਲਿਖਤੀ ਰੂਪ ਹੈ, ਜਿਹੜੀ ਉਹਨੇ ਰੇਡੀਓ ਟੋਕ ਦਿੱਤੀ ਸੀਗੀ 1927 ਦੇ ਵਿੱਚ। ਪਹਿਲੀ ਗੱਲ ਆਪਾਂ ਆਹ ਕੀਤੀ। ਦੂਸਰੀ ਗੱਲ ਆਪਾਂ ਕੀ ਕੀਤੀ ਹੈ ਕਿ ਇਹਦੇ ਵਿੱਚ ਉਹਨੇ ਕੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਕਿਹੜੀ ਗੱਲ 'ਤੇ ਜ਼ੋਰ ਦਿੱਤਾ ਹੈ ਕਿ ਦੇਰ ਇਜ਼ ਨੋ ਸੱਚ ਥਿੰਗ ਐਜ਼ ਕਰੈਕਟ ਇੰਗਲਿਸ਼, ਕਿ ਕੋਈ ਵੀ ਇੱਦਾਂ ਦੀ ਇੰਗਲਿਸ਼ ਨਹੀਂ ਹੈ ਜਿਹਨੂੰ ਆਪਾਂ ਕੀ ਕਹਿੰਦੇ ਹਾਂ ਕਿ ਪੂਰੀ ਤਰ੍ਹਾਂ ਦੇ ਨਾਲ ਕਰੈਕਟ ਹੈ। ਔਰ ਤੀਸਰੀ ਗੱਲ ਉਹਨੇ ਕੀ ਕੀਤੀ ਹੈ ਕਿ ਵੈਨ ਦ ਪੀਪਲ ਹੂ ਡੂ ਨੋਟ ਬਿਲੋਂਗ ਟੂ ਇੰਗਲੈਂਡ, ਵੈਨ ਨੋਨ ਇੰਗਲਿਸ਼ ਪੀਪਲ ਗੋ ਟੂ ਇੰਗਲੈਂਡ, ਦੈਨ ਦੇ ਸ਼ੁੱਡ ਸਪੀਕ ਬ੍ਰੋਕਨ ਇੰਗਲਿਸ਼ ਰਾਦਰ ਦੈਨ ਵੈਰੀ ਫਾਈਨ ਇੰਗਲਿਸ਼ ਔਰ ਰਾਦਰ ਦੈਨ ਵੈਰੀ ਗੁੱਡ ਇੰਗਲਿਸ਼। ਠੀਕ ਹੈ, ਕਿਉਂਕਿ ਕੀ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਅਸੀਂ ਸੋਚਦੇ ਹਾਂ ਵੀ ਨੋ ਵੈਰੀ ਗੁੱਡ ਇੰਗਲਿਸ਼, ਦੈਨ ਵੀ ਟਰਾਈ ਟੂ ਸਪੀਕ ਵੈਰੀ ਲੋਂਗ ਸੈਂਟੈਂਸਿਸ, ਐਂਡ ਬਿਕੋਜ਼ ਵੀ ਕੈਨ ਨੋਟ ਸਪੀਕ ਇੰਗਲਿਸ਼ ਇਨ ਦ ਵੇ ਦ ਬ੍ਰਿਟਿਸ਼ਰਸ ਡੂ, ਦੈਨ ਵੋਟ ਹੈਪਨਸ, ਦੈਨ ਦ ਪੀਪਲ ਹੂ ਆਰ ਇੰਗਲਿਸ਼ ਪੀਪਲ ਦੇ ਫੇਲ ਟੂ ਅੰਡਰਸਟੈਂਡ ਵੋਟ ਵੀ ਆਰ ਟਰਾਇੰਗ ਟੂ ਸੇ। ਸੋ ਨਾਓ ਲੈਟ ਅਸ ਸਟਾਰਟ ਵਿਦ ਦ ਚੈਪਟਰ ਨਾਓ ਸਪੋਕਨ। ਸੋ ਅਨਦਰ ਥਿੰਗ ਟੂ ਕੀਪ ਇਨ ਮਾਇੰਡ ਇਜ਼ ਦੈਟ ਦੋ ਦਿਸ ਟੋਕ ਵਾਜ ਰਿਕਾਰਡਿਡ ਇਨ 1927, ਬਟ ਇਟ ਹੋਲਡਸ ਰੈਲੇਵੈਂਸ ਇਵਨ ਨਾਓ। ਸੋ ਨਾਓ ਲੈਟ ਅਸ ਨਾਓ ਸਟਾਰਟ ਵਿਦ ਦ ਚੈਪਟਰ ਸਪੋਕਨ ਇੰਗਲਿਸ਼ ਐਂਡ ਬ੍ਰੋਕਨ ਇੰਗਲਿਸ਼। ਸੋ ਜਸਟ ਕਮ ਟੂ ਪੇਜ ਨੰਬਰ 57। So I am going to suppose that you are a foreign student of the English language. So ਫਿਰ ਹੁਣ ਉਹ ਕੀ ਕਹਿੰਦਾ ਕਿ ਕਿਉਂਕਿ ਉਹ ਰੇਡੀਓ 'ਤੇ ਬੋਲ ਰਿਹਾ। ਸੋ ਪਹਿਲਾਂ ਉਹ ਕੀ ਇਮੈਜਿਨ ਕਰ ਰਿਹਾ, ਹੀ ਟਰਾਇੰਗ ਟੂ ਕੀ ਸਪੋਜ਼ ਕਰਕੇ ਚੱਲਦਾ, ਬਿਕੋਜ਼ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਨੀ ਹੁੰਦੀ ਹੈ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਮੰਨਣਾ ਪੈਂਦਾ ਕਿ ਅਸੀਂ ਕਿਹਦੇ ਨਾਲ ਗੱਲ ਕਰ ਰਹੇ ਹਾਂ। ਅਤੇ ਸੋ ਹੁਣ ਉਹ ਕੀ ਕਹਿੰਦਾ ਕਿ ਮੈਂ ਹੁਣ ਰੇਡੀਓ 'ਤੇ ਟੋਕ ਦੇ ਰਿਹਾ ਔਰ ਮੈਂ ਕੀ ਮੰਨ ਕੇ ਚੱਲਦਾ ਹੈ ਕਿ ਮੈਨੂੰ ਸੁਣਨ ਵਾਲੇ ਕੌਣ ਹੈ। ਆਈ ਐਮ ਗੋਇੰਗ ਟੂ ਸਪੋਜ਼ ਦੈਟ ਯੂ ਆਰ ਅ ਫੋਰਨ ਸਟੂਡੈਂਟ ਆਫ ਦ ਇੰਗਲਿਸ਼ ਲੈਂਗੁਏਜ ਐਂਡ ਦੈਟ ਯੂ ਡਿਜ਼ਾਇਰ ਟੂ ਸਪੀਕ ਇਟ ਵੈਲ ਇਨਫ ਟੂ ਬੀ ਅੰਡਰਸਟੂਡ ਵੈਨ ਯੂ ਟਰੈਵਲ ਇਨ ਦ ਬ੍ਰਿਟਿਸ਼ ਕਾਮਨਵੈਲਥ ਔਰ ਇਨ ਅਮੈਰੀਕਾ ਔਰ ਵੈਨ ਯੂ ਮੀਟ ਅ ਨੇਟਿਵ ਆਫ ਦੋਜ਼ ਕੰਟਰੀਜ਼। ਸੋ ਕੀ ਕਹਿੰਦਾ ਕਿ ਮੈਂ ਹੁਣ ਇਹ ਮੰਨ ਕੇ ਚੱਲ ਰਿਹਾ ਕਿ ਜਿਹਨਾਂ ਜਿਹੜੇ ਲੋਕ ਮੇਰਾ ਇਸ ਵੇਲੇ ਰੇਡੀਓ ਟੋਕ ਸੁਣ ਰਹੇ ਹੈ ਉਹ ਲੋਕ ਕੌਣ ਹੈਗੇ ਹੈ, ਉਹ ਫੋਰਨ ਸਟੂਡੈਂਟ ਆਫ ਦ ਇੰਗਲਿਸ਼ ਲੈਂਗੁਏਜ ਹੈ। ਫੋਰਨ ਸਟੂਡੈਂਟ ਆਫ ਦ ਇੰਗਲਿਸ਼ ਲੈਂਗੁਏਜ ਸਿੰਪਲੀ ਮੀਨਸ ਕਿ ਉਹ ਇੰਗਲਿਸ਼ ਲੈਂਗੁਏਜ ਸਿੱਖਣਾ ਚਾਹੁੰਦੇ ਹੈ ਪਰ ਉਹ ਇੰਗਲੈਂਡ ਦੇ ਨਹੀਂ ਹੈ। ਫੋਰਨ ਸਟੂਡੈਂਟ ਆਫ ਦ ਇੰਗਲਿਸ਼ ਲੈਂਗੁਏਜ ਦਾ ਸਿੰਪਲੀ ਇਹ ਮਤਲਬ ਹੈ ਕਿ ਮੈਂ ਇਹ ਮੰਨ ਕੇ ਚੱਲਦਾ ਹੈ ਕਿ ਮੈਨੂੰ ਸੁਣਨ ਵਾਲੇ ਕੌਣ ਲੋਕ ਹੈ, ਜਿਹੜੇ ਕਿ ਦੋਜ਼ ਹੂ ਵਾਂਟ ਟੂ ਲਰਨ ਇੰਗਲਿਸ਼ ਬਟ ਦੇ ਆਰ ਨੋਟ ਇੰਗਲਿਸ਼ ਪੀਪਲ, ਦੇ ਡੂ ਨੋਟ ਬਿਲੋਂਗ ਟੂ ਇੰਗਲੈਂਡ and that you desire to speak it well enough to be understood when you travel in the British Commonwealth or in America or when you meet a native of those countries. So ki kehnda hai ki mainu edda main is mann ke chalda hai ki tusi english sikhan de chahwan ho, khas taur te jadon tusi kithe jaoge British Commonwealth simply oh na countries nu commonwealth countries apa kinna nu kehne hai jehdiyan ke kisi vele ਜਿਹੜੀਆਂ ਕਿ ਅੰਗਰੇਜ਼ਾਂ ਦੇ ਹਕੂਮਤ ਜਿਹੜੀਆਂ ਕੰਟਰੀਜ਼ ਦੇ ਵਿੱਚ ਸੀਗੀ ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ, ਕਾਮਨਵੈਲਥ ਕੰਟਰੀਜ਼। ਸੋ ਕਾਮਨਵੈਲਥ ਕੰਟਰੀਜ਼ ਦੇ ਵਿੱਚ ਇੰਡੀਆ ਵੀ ਆਉਂਦਾ ਹੈ, ਜਿਹੜੀਆਂ ਵੀ ਕੰਟਰੀਜ਼। ਸੋ ਸਾਨੂੰ ਐਜ਼ ਆਲ ਆਫ ਯੂ ਨੋ ਦੈਟ ਬ੍ਰਿਟਿਸ਼ ਐਮਪਾਇਰ ਵਾਜ਼ ਅ ਵੈਰੀ ਪਾਵਰਫੁਲ ਐਮਪਾਇਰ ਐਂਡ ਦੇ ਰੂਲਡ ਇਨ ਮੈਨੀ ਕੰਟਰੀਜ਼ ਫੋਰ ਅ ਲੋਂਗ ਪੀਰੀਅਡ ਆਫ ਟਾਈਮ। ਸੋ ਬ੍ਰਿਟਿਸ਼ ਐਮਪਾਇਰ ਜਿਹੜੀ ਸੀ ਇੱਕ ਅੰਗਰੇਜ਼ਾਂ ਦਾ ਜਿਹੜਾ ਸਮਰਾਜ ਸੀਗਾ ਇੰਗਲੈਂਡ ਦਾ, ਉਹਨਾਂ ਨੇ ਕਈ ਕੰਟਰੀਜ਼ ਦੇ ਉੱਪਰ ਰਾਜ ਕੀਤਾ। ਸੋ ਜਿਹੜੀਆਂ ਕੰਟਰੀਜ਼ ਦੇ ਉੱਪਰ ਵੀ ਉਹਨਾਂ ਨੇ ਰਾਜ ਕੀਤਾ ਹੈ ਉਹਨਾਂ ਨੂੰ ਸਭ ਨੂੰ ਕੀ ਕਿਹਾ ਜਾਂਦਾ ਹੈ, ਦੇ ਆਰ ਕਾਲਡ ਕਾਮਨਵੈਲਥ ਕੰਟਰੀਜ਼। ਸੋ ਇਹਨਾਂ ਕੰਟਰੀਜ਼ ਕਾਮਨਵੈਲਥ ਕੰਟਰੀਜ਼ ਅਤੇ ਬਾਕੀ ਕੰਟਰੀਜ਼ ਦਾ ਕੀ ਫਰਕ ਹੈ,
ਇਹਨਾਂ ਕੰਟਰੀਜ਼ ਦੇ ਵਿੱਚ ਇੰਗਲਿਸ਼ ਦੀ ਇੰਪੋਰਟੈਂਸ ਕਾਫੀ ਜ਼ਿਆਦਾ ਹੈ। ਕਿਉਂਕਿ ਕਿਉਂ ਜ਼ਿਆਦਾ? ਕਿਉਂਕਿ ਉੱਥੇ ਅੰਗਰੇਜ਼ ਕਿਸੇ ਵੇਲੇ ਰਾਜ ਕਰਕੇ ਗਏ, ਜਿਹਦੇ ਕਰਕੇ ਕਿ ਉੱਥੇ ਲੋਕ ਇੰਗਲਿਸ਼ ਦਾ ਉੱਥੇ ਪ੍ਰਚਾਰ ਹੈਗਾ। ਸੋ ਕੀ ਕਹਿੰਦਾ ਕਿ ਮੈਂ ਕੀ ਮੰਨ ਕੇ ਚੱਲਦਾ ਕਿ ਯੂ ਆਰ ਵਨ ਆਫ ਦੋਜ ਪੀਪਲ ਹੂ ਵਾਂਟ ਟੂ ਟਰੈਵਲ ਟੂ ਦ ਬ੍ਰਿਟਿਸ਼ ਕਾਮਨਵੈਲਥ ਔਰ ਟੂ ਅਮੈਰੀਕਾ ਔਰ ਵੈਨ ਯੂ ਮੀਟ ਅ ਨੇਟਿਵ ਆਫ ਦੋਜ ਕੰਟਰੀਜ਼। ਸੋ ਕਹਿੰਦਾ ਕਿ ਮੈਂ ਹੁਣ ਇਹ ਮੰਨ ਕੇ ਚੱਲ ਰਿਹਾ ਕਿ ਮੈਨੂੰ ਸੁਣਨ ਵਾਲੇ ਕੌਣ ਹੈ ਜਿਹੜੇ ਇੰਗਲਿਸ਼ ਸਿੱਖਣਾ ਚਾਹੁੰਦੇ ਔਰ ਜਿਹੜੇ ਕਿ ਇੰਗਲੈਂਡ 'ਚ ਨਹੀਂ ਰਹਿੰਦੇ, ਜਿਹੜੇ ਕਿ ਕਿਸੇ ਹੋਰ ਕੰਟਰੀ ਦੇ ਹੈਗੇ। ਸੋ ਦੇ ਵਾਂਟ ਟੂ ਲਰਨ ਇੰਗਲਿਸ਼ ਔਰ ਇਟ ਮੇ ਬੀ ਦੈਟ ਯੂ ਆਰ ਯੋਰ ਸੈਲਫ ਅ ਨੇਟਿਵ ਬਟ ਦੈਟ ਯੂ ਸਪੀਕ ਇਨ ਅ ਪ੍ਰੋਵਿੰਸ਼ੀਅਲ ਔਰ ਕੋਕਨੀ ਡਾਇਲੈਕਟ ਔਫ ਵਿਚ ਯੂ ਆਰ ਅ ਲਿਟਲ ਅਸ਼ੇਮਡ। ਜਾਂ ਮੈਨੂੰ ਕੀ ਲੱਗਦਾ ਕਿ ਮੇ ਬੀ ਸ਼ਾਇਦ ਤੁਸੀਂ ਇੰਗਲੈਂਡ ਦੇ ਰਹਿਣ ਵਾਲੇ ਹੋਵੋ ਪਰ ਤੁਹਾਨੂੰ ਆਪਣੀ ਇੰਗਲਿਸ਼ ਦੇ ਉੱਪਰ ਕੋਨਫੀਡੈਂਸ ਨਹੀਂ ਹੈ, ਕਿਉਂਕਿ ਤੁਹਾਨੂੰ ਕੀ ਲੱਗਦਾ ਕਿ ਮੇ ਬੀ ਯੂ ਸਪੀਕ ਇਨ ਅ ਪ੍ਰੋਵਿੰਸ਼ੀਅਲ ਔਰ ਕੋਕਨੀ ਡਾਇਲੈਕਟ। ਪ੍ਰੋਵਿੰਸ਼ੀਅਲ ਡਾਇਲੈਕਟ ਡਾਇਲੈਕਟ ਕੀ ਹੁੰਦਾ? ਖੇਤਰੀ ਭਾਸ਼ਾ, ਕਿ ਕਿਸੇ ਏਰੀਆ ਦੀ ਜਿਹੜੀ ਲੈਂਗੁਏਜ ਆ ਉਹਨੂੰ ਆਪਾਂ ਕੀ ਕਹਿੰਦੇ ਹਾਂ? ਡਾਇਲੈਕਟ। ਸੋ ਪ੍ਰੋਵਿੰਸ਼ੀਅਲ ਮੀਨਸ ਕਿਸੇ ਖਾਸ ਪ੍ਰੋਵਿੰਸ ਦੀ, ਕਿਸੇ ਖਾਸ ਖੇਤਰ ਦੀ। ਅਤੇ ਕੋਕਨੀ ਆਪਾਂ ਕਿਹਨੂੰ ਕਹਿੰਦੇ ਹਾਂ? ਜਿਹੜੀ ਕਿ ਲੰਡਨ ਦੀ ਲੈਂਗੁਏਜ ਹੈ, ਲੰਡਨ ਦੀ ਜਿਹੜੀ ਇੰਗਲਿਸ਼ ਦੀ ਵਰਾਇਟੀ ਉਹਨੂੰ ਆਪਾਂ ਕੀ ਕਹਿੰਦੇ ਹਾਂ? ਕੋਕਨੀ। ਔਰ ਇਟ ਮੇ ਬੀ ਦੈਟ ਯੂ ਆਰ ਯੋਰ ਸੈਲਫ ਅ ਨੇਟਿਵ ਬਟ ਦੈਟ ਯੂ ਸਪੀਕ ਇਨ ਅ ਪ੍ਰੋਵਿੰਸ਼ੀਅਲ ਔਰ ਕੋਕਨੀ ਡਾਇਲੈਕਟ ਔਫ ਵਿਚ ਯੂ ਆਰ ਅ ਲਿਟਲ ਅਸ਼ੇਮਡ ਔਰ ਵਿਚ ਪਰਹੈਪਸ ਪ੍ਰੀਵੈਂਟਸ ਯੂ ਫਰੋਮ ਅਪਟੇਨਿੰਗ ਸਮ ਇੰਜੋਇਮੈਂਟ ਸਮ ਇੰਪਲੋਇਮੈਂਟ ਵਿਚ ਇਜ਼ ਓਪਨ ਟੂ ਓਨਲੀ ਦੋਜ਼ ਹੂ ਸਪੀਕ ਵਟ ਇਜ਼ ਕਾਲਡ ਕਰੈਕਟ ਇੰਗਲਿਸ਼। ਸੋ ਕੀ ਕਹਿੰਦਾ ਕਿ ਸੋ ਹੁਣ ਉਹ ਕਿਹਨਾਂ ਦੀ ਗੱਲ ਕਰ ਰਿਹਾ ਜਿਹੜੇ ਕਿ ਇੰਗਲਿਸ਼ ਸਿੱਖਣ ਦੇ ਚਾਹਵਾਨ ਹੈ? ਸੋ ਕਹਿੰਦਾ ਇਹਨਾਂ 'ਚ ਕਿਹੜੇ ਲੋਕ ਆਉਂਦੇ ਆ? ਜਿਹੜੇ ਕਿ ਫੋਰਨ ਸਟੂਡੈਂਟਸ ਆਫ ਇੰਗਲਿਸ਼ ਲੈਂਗੁਏਜ ਹੈ ਜਾਂ ਉਹ ਆਉਂਦੇ ਹੈ, ਜਾਂ ਕਿਹੜੇ ਆਉਂਦੇ ਆ ਜਿਹੜੇ ਕਿ ਬ੍ਰਿਟਿਸ਼ ਕਾਮਨਵੈਲਥ ਕੰਟਰੀਜ਼ 'ਚ ਜਾਣਾ ਚਾਹੁੰਦੇ ਹੈ, ਕਿਸੇ ਕੰਮ ਸ਼ਾਇਦ ਉੱਥੇ ਰਹਿਣਾ ਚਾਹੁੰਦੇ ਹੈ। ਔਰ ਕੁਛ ਕਹਿੰਦਾ ਇਹ ਵੀ ਹੋ ਸਕਦਾ ਕਿ ਉਹ ਹੈ ਅੰਗਰੇਜ਼ ਬਟ ਦੇ ਡੂ ਨੋਟ ਨੋ ਦੇ ਥਿੰਕ ਦੈਟ ਦੇ ਡੂ ਨੋਟ ਸਪੀਕ ਵੈਰੀ ਗੁੱਡ ਇੰਗਲਿਸ਼।